हाँ जी, सत श्री अकाल दोस्तों, ਤੁਹਾਡਾ ਸਵਾਗਤ ਹੈ ਜੀ ਸਾਡੇ YouTube ਚੈਨਲ ਹਰੀਕਾ ਜੋਬ ਅਲਰਟ ਤੇ। ਦੋਸਤੋ, ਜੇਕਰ ਤੁਸੀਂ ਚੈਨਲ ਨੂੰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਹਰ ਨਵੀਂ ਅਪਡੇਟ ਦੇ ਲਈ। ਤੇ ਦੋਸਤੋ, ਡਾਇਰੈਕਟੋਰੇਟ ਸਥਾਨਕ ਸਰਕਾਰ ਵਿਭਾਗ ਪੰਜਾਬ ਵੱਲੋਂ ਭਾਵ ਕਿ ਪੰਜਾਬ ਮਿਊਨਸੀਪਲ ਕਾਰਪੋਰੇਸ਼ਨ ਦੇ ਅੰਡਰ ਜਿਹੜੀਆਂ ਪੋਸਟਾਂ ਨਿਕਲੀਆਂ ਸੀ 350 ਹੈਂਡੀਕੈਪਡ ਪਰਸਨਸ ਦੇ ਲਈ, ਤੇ ਉਹਦੇ ਵਿੱਚ ਜਿਹੜੀਆਂ ਕੁਝ ਪੋਸਟਾਂ ਸੀ ਉਹ ਕਲਰਕ ਦੀਆਂ ਪੋਸਟਾਂ ਸੀ ਗਰੁੱਪ ਸੀ ਦੀਆਂ। ਤੇ ਉਹਨਾਂ ਕਲਰਕ ਦੀਆਂ ਪੋਸਟਾਂ ਦੇ ਵਿੱਚ ਜੋ ਗਰੁੱਪ ਸੀ ਦੀਆਂ ਸੀ 22 ਅਸਾਮੀਆਂ, ਉਹਨਾਂ ਦੇ ਲਈ ਹੁਣ ਆਫਲਾਈਨ ਪੰਜਾਬੀ ਤੇ ਇੰਗਲਿਸ਼ ਟਾਈਪਿੰਗ ਟੈਸਟ ਲਿਆ ਜਾਣਾ ਦੋਸਤੋ। ਤੇ ਜਿਨ੍ਹਾਂ ਕੈਂਡੀਡੇਟਸ ਨੇ ਅਪਲਾਈ ਕੀਤਾ ਸੀ ਉਹਨਾਂ ਦਾ, ਤੇ ਇਹ ਜਿਹੜਾ ਟਾਈਪਿੰਗ ਟੈਸਟ ਹੈ ਦੋਸਤੋ, ਇਹ ਕਿਵੇਂ ਕਿਵੇਂ ਕਿੱਥੇ ਕਿੱਥੇ ਹੋਣਾ ਉਹ ਨੋਟ ਕਰ ਲਓ। ਤੇ ਇਹਦੇ ਵਿੱਚ ਕੈਟਾਗਰੀ ਕਿਹੜੀਆਂ, VH ਤੇ HH ਦੋ ਕੈਟਾਗਰੀਜ਼ ਹੈ। ਤੇ ਇਹਦੇ ਜ਼ਿਲ੍ਹਿਆਂ ਦੇ ਅਕੋਰਡਿੰਗ ਇਹਦਾ ਸ਼ਡਿਊਲ ਦਿੱਤਾ ਗਿਆ, ਜਿਵੇਂ ਤੁਸੀਂ ਦੇਖ ਸਕਦੇ ਹੋ ਪਟਿਆਲਾ ਦਾ ਜਿਵੇਂ VH ਦੇ 26 ਕੈਂਡੀਡੇਟ ਨੇ, ਪਟਿਆਲਾ ਦੇ HH ਦੇ 20 ਕੈਂਡੀਡੇਟ ਆ, ਟੋਟਲ 46 ਕੈਂਡੀਡੇਟ ਬਣਦੇ ਆ। ਤੇ ਇਹਨਾਂ ਦਾ ਟਾਈਪ ਟੈਸਟ ਆ ਜਿਹੜਾ 26/4/21 ਨੂੰ ਹੋਣਾ। ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਦੇ ਵੀ ਤੁਸੀਂ ਦੇਖ ਸਕਦੇ ਹੋ, ਜਿਵੇਂ ਫਾਜ਼ਿਲਕਾ ਦੇ VH ਦੇ 18 ਕੈਂਡੀਡੇਟ ਆ, HH ਦੇ 7 ਕੈਂਡੀਡੇਟ ਆ। ਤੇ ਇਹਨਾਂ ਦਾ ਜਿਹੜਾ 27/4/21 ਨੂੰ ਹੋਣਾ ਫਰੀਦਕੋਟ, ਫਾਜ਼ਿਲਕਾ ਤੇ ਫਿਰੋਜ਼ਪੁਰ ਦਾ। ਅੱਗੇ ਜਿਵੇਂ ਦੋਸਤੋ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਇਹਨਾਂ 3 ਜ਼ਿਲ੍ਹਿਆਂ ਦਾ 28/4/21 ਨੂੰ ਹੋਣਾ। ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ ਦਾ 29/4/21, ਜਲੰਧਰ, ਕਪੂਰਥਲਾ ਦਾ 30/4/21, ਰੂਪਨਗਰ, ਲੁਧਿਆਣਾ ਦਾ 3/5/21, ਮੋਗਾ, ਫਤਿਹਗੜ੍ਹ ਸਾਹਿਬ, SS ਨਗਰ 4/5/21, ਬਰਨਾਲਾ, ਮਾਨਸਾ 5/5/21, ਸੰਗਰੂਰ ਦਾ 6/5/21, ਅੰਮ੍ਰਿਤਸਰ, ਤਰਨਤਾਰਨ, ਨਵਾਂਸ਼ਹਿਰ ਦਾ 7/5/21 ਨੂੰ ਜਿਹੜਾ ਇਹ ਹੋਣਾ ਟਾਈਪ ਟੈਸਟ। ਤੇ ਇਹਦੇ ਲਈ ਤੁਸੀਂ ਪਹੁੰਚਣਾ ਕਿੱਥੇ ਆ, ਇਹਦੇ ਲਈ ਇਹਨਾਂ ਨੇ ਇਹ ਜਾਰੀ ਕੀਤਾ ਕਿ ਜਿਹੜੀਆਂ ਇਹ ਕੈਟਾਗਰੀਜ਼ ਆ, VH ਦੇ ਲਈ ਕੁੱਲ 226 ਕੈਂਡੀਡੇਟ ਆ, ਤੇ HH ਦੇ ਲਈ 102 ਕੈਂਡੀਡੇਟ ਆ। ਠੀਕ ਆ ਜੀ। ਤਾਂ ਜਿਹੜੇ ਟੋਟਲ ਕੈਂਡੀਡੇਟ ਆ ਜਿਨ੍ਹਾਂ ਨੇ ਅਪਲਾਈ ਕੀਤਾ ਸੀ 328 ਕੈਂਡੀਡੇਟ ਬਣਦੇ ਆ। ਤੇ ਇਹ ਸਾਰੇ ਕੈਂਡੀਡੇਟ ਆਪਣੇ ਜ਼ਿਲ੍ਹੇ ਦੇ ਅਕੋਰਡਿੰਗ, ਭਾਵ ਕਿ ਜਿਵੇਂ ਮੰਨ ਲਓ ਤੁਹਾਡਾ ਸੰਗਰੂਰ ਜ਼ਿਲ੍ਹਾ ਹੈ ਤਾਂ ਤੁਹਾਡੇ ਜਿਵੇਂ VH ਦੇ ਤੁਸੀਂ 25 ਕੈਂਡੀਡੇਟ ਹੋ, HH ਦੇ ਤੁਸੀਂ 7 ਕੈਂਡੀਡੇਟ ਹੋ, ਤਾਂ 32 ਕੈਂਡੀਡੇਟ ਤੁਸੀਂ ਟੋਟਲ ਹੋ। ਤਾਂ ਤੁਸੀਂ 6/5/21 ਨੂੰ ਜਾਣਾ ਕਿੱਥੇ ਆ, ਐਡਰੈਸ ਨੋਟ ਕਰ ਲਓ। ਪੰਜਾਬ ਮਿਊਨਸੀਪਲ ਭਵਨ, ਪਲਾਟ ਨੰਬਰ 3, ਸੈਕਟਰ 35A, ਚੰਡੀਗੜ੍ਹ, ਇੱਥੇ ਤੁਸੀਂ ਜਾਣਾ ਹੈ। ਤੇ ਆਪਣੀ ਯੋਗਤਾ ਸੰਬੰਧੀ ਅਸਲ ਸਰਟੀਫਿਕੇਟ ਦਸਤਾਵੇਜ਼ ਜ਼ਰੂਰ ਨਾਲ ਲੈ ਕੇ ਜਾਣੇ ਨੇ। ਟਾਈਪਿੰਗ ਟੈਸਟ ਤੁਹਾਡਾ ਉੱਥੇ ਹੋਣਾ ਹੈ। ਤੇ ਇਸ ਸੰਬੰਧੀ ਜਿਹੜੀਆਂ ਕੋਈ ਲਿਸਟਾਂ ਵਗੈਰਾ ਨੇ ਉਹਨਾਂ ਦੀ ਵੈਬਸਾਈਟ 'ਤੇ pmidc.punjab.gov.in 'ਤੇ ਜਾਂ ਫਿਰ lgpunjab.gov.in 'ਤੇ ਵੀ ਆ ਜਾਣੀਆਂ। ਉਹਦਾ ਲਿੰਕ ਅਸੀਂ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਾਂਗੇ। ਹਾਲੇ ਤੱਕ ਜਦੋਂ ਤੱਕ ਇਹ ਵੀਡੀਓ ਬਣਾਈ ਉਦੋਂ ਤੱਕ ਲਿਸਟਾਂ ਆਊਟ ਨਹੀਂ ਹੋਈਆਂ। ਜਦੋਂ ਵੀ ਆਊਟ ਹੁੰਦੀਆਂ ਨੇ ਤਾਂ ਤੁਹਾਨੂੰ ਲਿੰਕ ਮਿਲ ਜਾਏਗਾ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਪਣੇ ਜ਼ਿਲ੍ਹੇ ਦੇ ਅਕੋਰਡਿੰਗ ਹੀ ਦੇਖ ਕੇ ਜਾਣਾ। ਮੈਂ ਤੁਹਾਨੂੰ ਦੁਬਾਰਾ ਕਹਿ ਰਿਹਾ ਕਿਉਂਕਿ ਫਿਰ ਕਨਫਿਊਜ਼ਨ ਹੋ ਜਾਂਦੀ ਹੈ ਜ਼ਿਆਦਾ। ਪਹਿਲਾਂ ਆਪਣਾ ਜ਼ਿਲ੍ਹਾ ਦੇਖੋ ਕਿਹੜਾ, ਉਹਦੀ ਡੇਟ ਦੇਖੋ ਕਿਹੜੀ ਹੈ, ਅਤੇ ਉਸ ਡੇਟ ਨੂੰ ਤੁਸੀਂ ਪਹੁੰਚਣਾ ਸਵੇਰੇ 9 ਵਜੇ ਉੱਥੇ। ਠੀਕ ਹੈ ਜੀ। ਅਤੇ ਇਸ ਤੋਂ ਇਲਾਵਾ ਹਾਲੇ ਕਰੋਨਾ ਦਾ ਚੱਲ ਰਿਹਾ ਸਿਸਟਮ। ਜੇ ਫਰਦਰ ਇਹ ਨੋਟੀਫਿਕੇਸ਼ਨ ਅੱਗੇ ਜਾ ਕੇ ਪੋਸਟਪੋਨ ਹੁੰਦਾ ਜਾਂ ਕੁਝ ਹੋਰ ਹੁੰਦਾ ਤਾਂ ਉਹਦੀ ਜਾਣਕਾਰੀ ਅਸੀਂ ਸਾਡੇ WhatsApp ਗਰੁੱਪ ਦੇ ਵਿੱਚ ਦੇਵਾਂਗੇ। ਠੀਕ ਹੈ ਜੀ। ਤੁਸੀਂ ਸਾਡਾ WhatsApp ਗਰੁੱਪ ਜੁਆਇਨ ਕਰ ਸਕਦੇ ਹੋ, ਉਹਦੀ ਮੈਂਬਰਸ਼ਿਪ ਲੈ ਸਕਦੇ ਹੋ। WhatsApp ਨੰਬਰ ਸਾਡਾ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਗਿਆ, ਸਾਨੂੰ ਸੰਪਰਕ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਕੁਝ ਹੋਰ ਨਵੀਂ ਅਪਡੇਟ ਆਉਂਦੀ ਹੈ, ਕੋਈ ਇੰਪੋਰਟੈਂਟ ਅਪਡੇਟ ਆਉਂਦੀ ਹੈ ਤਾਂ ਅਸੀਂ ਵੀਡੀਓ ਜ਼ਰੂਰ ਲੈ ਕੇ ਆਵਾਂਗੇ ਉਹਦੀ। ਤੇ ਬਾਕੀ ਕੋਈ ਹੋਰ ਜਿਵੇਂ ਕੋਈ ਪੋਸਟਪੋਨ ਦਾ ਜਾਂ ਕੋਈ ਹੋਰ ਕਲੈਰੀਫਿਕੇਸ਼ਨ ਇਹਨਾਂ ਵੱਲੋਂ ਦਿੱਤੀ ਜਾਂਦੀ ਹੈ ਤਾਂ ਉਹਦਾ ਅਸੀਂ WhatsApp ਗਰੁੱਪ ਦੇ ਵਿੱਚ ਅਪਡੇਟ ਕਰ ਦੇਵਾਂਗੇ। ਤੇ ਹੋਰ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ, ਬਣੇ ਰਹੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।